دعا ہے پروردگار عالم بانیان جشن کی تمام حاجات پوری فرمائے، اس عزت والے دربار سے کوئی خالی دامن نہ جائے، امام حسین سرکار عزاداروں کی حفاظت فرمائے، ماؤں بہنوں بیٹیوں کے پردے سلامت رہے۔ میں تمام بانیان کے نام نہیں جانتا، مالک سب کو اس کا اجر عطا فرمائے۔ عزیز محترم مولانا باقر صاحب اور وہ سارے احباب جو اس کاروان کا حصہ ہے، شہزادی سب کو عزت عطا فرمائے۔ قریب قریب سے جتنے احباب تشریف فرما ہیں، کائنات کی مالکن سب کی حاضری آپ کو قبول فرمائے۔ محترم ناظم ممبر سے لے کے آخری ماتمی تک، میرے اللہ یہ جو ہاتھ بلند ہیں، سخی حسین کے ہاتھوں کا واسطہ، ان میں سے کوئی خالی واپس نہیں۔ یہ بندے بول لیتے ہو ذکر کا صدقہ، آمین کہنا، میرے اللہ میرے وطن کی خیر فرمائے، میرے اللہ عزادار گھروں کی بیٹیوں کے نصیب اچھے فرمائے، عزادار گھروں کے بے روزگار بچوں کو رزق عطا فرمائے، جو ماتمی بے اولاد ہیں ان کی جھولیاں آباد فرمائے، میرے مالک بیماروں کو شفائے کلی عطا فرمائے، بھائی ذوالفقار سے لے کے آخری مرشدزادے تک، کائنات کی مالکن سب کی حاضری قبول فرمائے۔ جو بندے بولتے ہو آمین کہنا، میرے اللہ اس ذکر کا صدقہ ہم گنہگاروں کو آخری بادشاہ کی زیارت نصیب فرمائے، درود سارے مل کے بن جائے۔ ایسا ہو سکتا ہے کہ آپ ایک قدم آگے آ جائیں، اگر برا نہ لگے، اگر آپ جشن سننے آئے ہیں تو جو سمجھ آئے تو ڈیرے تو جنگی بلی جگہ ہی محسوس نہ کرو، تو ڈیرے تو لگے جاؤ، سو جاؤ، آرام کرو۔ مہربانی بیٹا، آ جا، میں کچھ چندہ نہیں کرنا، آ جا آ جا۔ برائے تاجیل ظہور امام زمانہ بلند تر صلوات۔ خیر ہو، خیر ہو، منت میں بڑی کیتی ہے جناب باقر صاحب دی، بس او میں دسے بھی ہے، میں گجرالے پڑھے ہیں، لاہور پڑھے ہیں، کمالی پڑھے ہیں، گڑھ موڑ پڑھے ہیں، راتی بھی میں گڑھ موڑ پڑھ کے تے سویرے گجرالے گیا، باوے نجم سنگھ سرکار دا وچ تعلق ایک رشتہ ایسا میرے واسطے محترم ہے کہ میں انہاں دی روح نو ناراض نہ کر سکاں۔ تہاڈی زندگی ہوئے جی، تے کوئی لمبی چھوڑی گل نہیں، شابان سال کا واحد مہینہ ہے جس میں منکر کو خوشی کوئی نہیں، مومن کو غم کوئی۔ تہاڈے کیا کہنے ہیں، تہاڈے سنن دے کیا کہنے ہیں، ختم ضروری نہیں ہے بھی سارے بندے میری گل بولو، میں جی میں سڑک مڑنا ہوا میرا ہاں آتا ہے، چودہ کی قسم دو دعائیں میں کٹھیاں منگتا ہوں، ایک دعا یا اللہ بارش نہ تھی وے تو میری گڈی کون جاوے، ٹھیک ہے، ایک دعا منگتا ہوں انشاءاللہ وہ بندے میرے کو مل پوے جڑے اردو سنتے ہو، وہ میں کو چہرے دیکھ کے مطمئن تھی، میرے خیال آتا ناراض سے بیٹھے باقی سارے مطمئن ہو۔ چلو خیر ہے، خیر ہے، تو ہمیں دیکھو بھاوے میں کراچی پڑھا تو بھاوے میں لندن پڑھا بھاوے میں شکاگو پڑھا، ہاں تو میں تمہارے ویسے ایک دار ہے بیٹا، یہ ہے نا، تو جب میں ہوں آ گیا تو میرا پڑھن تو دل ہے، اچھا پڑھتے پہ پڑھتا پیا میں، تسا فرمایا سارا سنن تو دل ہے، تو وقت تسا بزرگ ہو، میں 36 سال پڑھ کھلوتا، دنیا نے 6-8 ملک ہے جو میں بادشاہ دی نوکری کرتا ہوں، میں کو جا یاد کوئی نہیں جتھا شیعہ ہو میں تو میں نہ پڑھیا، میں ناروے اون جاتے وانی پڑھے جتھا لکھے کھڑائی اینڈ آف دا ورلڈ، دنیا جتھا مک گئی اتھو میں حسین شروع کی تھا۔ میں تو منت کرے سان رسیب علی گلے منت دا لفظی تا استعمال کھڑ کرنا، میں لفظ کراچی کرے نہیں آکھیا، میری زندگی گزر گئی ہے،
ਜਾਕਰੀ ਕਰਨੇ ਤੇ ਦਾਦਾ ਕਹਿੰਦੇ ਆ ਮਿਲਤ ਦੀ ਗੱਲ ਵਿੱਚ ਮੈਂ ਆ ਗਈ ਹਾਂ ਮਾਈ ਪੰਥ ਕੀਤੇ ਤੇ ਤੁਸੀਂ ਸੋਣਾ ਬੈਠੇ ਹੋ ਤੁਸੀਂ ਬਹਿ ਗਏ ਹੋ ਲੱਗੇ ਗਏ ਹੋ ਤਾਂ ਚਲੋ ਮਾਈ ਦੂਰ ਮਾਇਆ ਜਪਣਾ ਤੁਸੀਂ ਬਹਿ ਗਏ ਹੋ ਵੱਧ ਜ਼ੁਲਫਕਾਰ ਦਿਲ ਹੈ ਮੇਰਾ ਮੇਰੇ ਪੰਥ ਦੀ ਕੀਮਤ ਬੜੇ ਤਾਂ ਬੁਲਾਏ ਸ਼ਾਬਾਨ ਕੋ ਲਿਖਾਏ ਕਦੇ ਬਾਰਾਂ ਮਹੀਨੇ ਸਾਲ ਦੇ ਮੁਹਰਮ ਸਫ਼ਰ ਰਬੀ ਅਵਲ ਰਬੀ ਉਸਾਨੀ ਜਮਾਦੀ ਅਵਲ ਜਮਾਦੀ ਉਸਾਨੀ ਰਜਬ ਸ਼ਾਬਾਨ ਰਮਦਾਨ ਸ਼ਵਾਲ ਦੀਕਾਦ ਦਿਲ ਹਜ ਬਾਰਾਂ ਤੇ ਬਾਰਾਂ ਮਹੀਨੇ ਲਿਖ ਕੇ ਟੁਕੜੇ ਕਰਕੇ ਪੀਸ ਕਰਕੇ ਹਰਫ ਹਰਫ ਕੱਢ ਕੇ ਵੱਤ ਮੈਂ ਗੁਦਾਤ ਦੀ ਵਾਏ ਕੱਲਾ ਮਹੀਨਾ ਹੈ ਸ਼ਾਬਾਨ ਸ਼ੀਨ ਐਨ ਬੇ ਅਲਿਫ ਨੂਨ ਪੂਰੇ ਸਾਲ ਚ ਇੱਕੋ ਮਹੀਨਾ ਹੈ ਜਿਹਦੇ ਹਰਫ ਹੀ ਪੰਜ ਹਨ ਜਿਹਦੇ ਨੁਕਤੇ ਹੀ ਪੰਜ ਕਿਆ ਫਾਇਦਾ ਤੁਹਾਨੂੰ ਘਰੂ ਮਾਮਲਿਆਂ ਦਾ ਇੱਥੇ ਨੇ ਤੇ ਜਾਗਣ ਦਾ ਕਿਆ ਫਾਇਦਾ ਤੂੰ ਸਮਝ ਆਈ ਤੇ ਤੂੰ ਨਾ ਬੋਲ ਕਿਆ ਬਾਤ ਹੈ ਸ਼ਾਲਾ ਇਹ ਹੱਥ ਉੱਚੇ ਰਾਵੇ ਇਹ ਚਿਹਰੇ ਸਲਾਮਤ ਰਾਵੇ ਤੁਹਾਡੀਆਂ ਨਸਲਾਂ ਦੀ ਬਜ਼ੁਰਗ ਖੈਰ ਹੋ ਮੇਰੇ ਕੋਲ ਲੱਗਾ ਮੈਂ ਆਪਣੇ ਘਰ ਆਇਆ ਖੜਾ ਵਾਹ ਵਾਹ ਸਲਾਮ ਹੀ ਬਛੜਾ ਸ਼ਾਬਾਸ਼ ਮੇਰਾ ਬੇਟਾ ਹਾਂ ਠਾਰੀ ਮੇਰਾ ਸਲਾਮ ਹੀ ਨੇ ਮੈਂ ਨੌਕਰ ਨਾ ਤੁਹਾਡਾ ਪੁੱਤਰਾ ਤੁਹਾਡਾ ਮੇਰਾ ਆਪਣਾ ਘਰ ਹੈ ਮੇਰਾ ਆਪਣਾ ਇਲਾਕਾ ਹੈ ਇਹ ਅਲੀਪੁਰ ਸਿੰਧੀ ਅਲੀ ਮੁਜ਼ੱਫਰਗੜ੍ਹ ਖਾਨਗੜ੍ਹ ਹੈ ਸਾਰਾ ਮੇਰਾ ਆਪਣਾ ਏਰੀਆ ਹਾਂ ਹਾਂ ਕੱਲ ਮੈਂ ਨੌਕਰ ਹਾਂ ਸਰ ਮੈਂ ਨੌਕਰ ਹਾਂ ਕੱਲਾ ਮਹੀਨਾ ਹੈ ਸਾਲ ਦਾ ਜਿਹਦੇ ਹਰਫ ਹੀ ਪੰਜ ਹਨ ਜਿਹਦੇ ਨੁਕਤੇ ਹੀ ਪੰਜ ਹਨ ਕੁਰਾਨ ਦੀ ਕਸਮ ਹੈ ਤੂੰ ਸਮੇਂ ਕੋ ਕੇ ਜੇ ਸ਼ੰਦਾ ਬਾਣੀ ਹੈ ਤੂੰ ਮੈਂ ਇੱਕ ਜੁਮਲਾ ਵੀ ਆਖੂੰਗਾ ਮੈਂ ਕੋ ਪਤਾ ਹੀ ਕੋਈ ਨਹੀਂ ਵੀ ਕਿਆ ਇਹ ਔਖਾ ਜੁਮਲਾ ਸੁਣ ਸਕੀ ਨਹੀਂ ਮੈਂ ਹੀ ਦਾਤ ਦੇ ਆਸਰੇ ਤੇ ਪਿਆ ਹਾਂ ਮੈਂ ਹਜ਼ਾਰਾਂ ਲੱਖਾਂ ਦੇ ਮਜਮੇ ਪੜ੍ਹਨ ਵਾਲਾ ਬੰਦਾ ਤੇ ਮੈਂ ਆਪਣਾ ਘਰ ਸਮਝ ਕੇ ਆਪਣੇ ਮੂਡ ਨਾਲ ਖੜਾ ਪੜਦਾ ਸ਼ਾਬਾਨ ਸ਼ੁਰੂ ਥੇ ਅਲੀ ਧੀ ਦੀ ਆਮਦ ਤੋਂ ਤੇ ਕਰੀ ਸੈਣ ਦਾ ਇਸ ਮੇ ਗਰਾਮੀ ਲਿਖੇ ਸੈਣ ਦਾ ਇਸ ਮੇ ਗਰਾਮੀ ਹੈ ਜ਼ੈਨ ਉ ਆਪ ਜ਼ੇ ਯੇ ਨੂਨ ਅਲਿਫ ਬੇ ਜ਼ੈਨ ਉ ਆਪ ਬਾਪ ਕੀ ਜ਼ੀਨਤ ਔਰ ਇਹ ਲਫ਼ਜ਼ ਕੋਈ ਕਰੀ ਕਿ ਨਹੀਂ ਦੇ ਹਰਫ ਹੀ ਪੰਜ ਨਹੀਂ ਦੇ ਨੁਕਤੇ ਹੀ ਪੰਜ ਹੈ ਕਰੋੜ ਵਾਰੀ ਕੁਰਬਾਨ ਜੀ ਮਰਦਾ ਇਸ ਮਿਆਰ ਨੂੰ ਤੁਸੀਂ ਜਿਹੜੇ ਦਰਵਾਜ਼ੇ ਤੇ ਖੜੇ ਹੋ ਤੁਹਾਡੀ ਮੰਨਤ ਬੇਟਾ ਜਾਂ ਬਾਹਰ ਲੱਗੇ ਵਾਂਗੂ ਜਾਂ ਮਹਿਲੇ ਦਾ ਹਿੱਸਾ ਬਣ ਵਾਂਗੂ ਜਸ਼ਨ ਦੇ ਜਾਵਾਂ ਇਹ ਨਾ ਬਹੁ ਪਲਸ ਮਾਰ ਕੇ ਬਹੁ ਅੰਧੇਰਾ ਜਸ਼ਨ ਦਾ ਹਿੱਸਾ ਬਣ ਕੇ ਬਹੁ ਇਵੇਂ ਬਹਿ ਕੇ ਜਿਵੇਂ ਬੰਦਾ ਹੋਟਲ ਤੇ ਬਹਿ ਕੇ ਮੈਚ ਇੱਥੇ ਬਈ ਦੂਆ ਵਾਰ ਇੱਥੇ ਨਿਕਲ ਗਿਆ ਠੀਕ ਹੈ ਮਿਹਰਬਾਨੀ ਗਾਜ਼ੀ ਵਸਤਾ ਰੱਖ ਖੈਰ ਹੈ ਖੈਰ ਹੈ ਜਿੰਦ ਨਸੀਬ ਚ ਹੂੰ ਸੁਣ ਨਹੀਂ ਸੁਣਦਾ ਕੋਈ ਮਸਲਾ ਨਹੀਂ ਖੁਸ਼ਨੂ ਦੇ ਇਮਾਮੇ ਜ਼ਮਾਨਾ ਬੁਲੰਦਰ ਸਲਵਾ ਮੇਰਾ ਆਪਣਾ ਘਰ ਹੈ ਨਾ ਮੇਰਾ ਆਪਣਾ ਵਸੇਬ ਮੈਂ ਤਰਬੀਅਤ ਹੀ ਤਾਂ ਕਰਨੀ ਹੈ ਨਾ ਮੇਰੇ ਕੋਲ ਬੀਏ ਸਕੂਲ ਤਾਂ ਕਹਿੰਦੀ ਬਈ ਕਾਲਜ ਤਾਂ ਕਹਿੰਦੀ ਉਸ ਇਹੋ ਸਕੂਲ ਹੈ ਇਹੋ ਕਾਲਜ ਇਹੋ ਯੂਨੀਵਰਸਿਟੀ ਬੇਟਾ ਇੱਥੇ ਆਓ ਤਾਂ ਮੈਂ ਸੁਣੋ ਸੁਣ ਕੇ ਹੁਸੈਨ ਜਿਹੜਾ ਮੈਂ ਪੜ੍ਹਾਂ ਸੁਣ ਕੇ ਸਕੂਲ ਵੰਜੋ ਕਾਲਜ ਵੰਜੋ ਯੂਨੀਵਰਸਿਟੀ ਵੰਜੋ ਗਰਾਊਂਡ ਵੰਜੋ ਜਾਬ ਤੇ ਵੰਜੋ ਦੋਸਤਾਂ ਨੂੰ ਸੁਣਾਓ ਕਿਵੇਂ ਖੇਡਦੇ ਵਕਫਾ ਥੀਵੇ ਨਾ ਪਾਣੀ ਪੀਂਦੇ ਪੀਂਦੇ ਲੋਕਾਂ ਕੋਲ ਹੈਦਰੂ ਬਾਈ ਸੁਣਾਓ ਚਾਹ ਦੋਸਤਾਂ ਨੂੰ ਕਾਲਜ ਵਹਿੰਦੇ ਵਹਿੰਦੇ ਬੱਸ ਚ ਬਾਂਧੇ ਲਾਹਤੇ ਕੋਈ ਹੁਸੈਨ ਤੇ ਗਾਲ ਸੁਣਾਓ ਜਿਵੇਂ ਪੰਜ ਸੱਤ ਵਾਰੀ ਹੁਸੈਨ ਸੁਣਾਵਣ ਦੀ ਦੇਰ ਹੈ ਹੁਸੈਨ ਸੱਚੇ ਅੰਦਰ ਲਗਾਵੇਂਦਾ ਸ਼ਾਬਾਸ਼ ਸ਼ਾਬਾਸ਼ ਪਿਛਲੇ ਜਵਾਨ ਬੋਲੋ ਜਿਹੜੇ ਦਰਵਾਜ਼ੇ ਕੋਲ ਜਵਾਨ ਬੈਠੇ ਹੋ ਜਿਹੜੇ ਹੁਸੈਨ ਦੇ ਨੌਕਰ ਬੋਲੋ ਹਾਏ ਦਰੀ ਇਹ ਮਿਆਰ ਹੈ ਯਾਰ ਇਹ ਇਲਾਕੇ ਦੀ ਕਿਆ ਬਾਤ ਇਹਨਾਂ ਬਜ਼ੁਰਗਾਂ ਦੀ ਕਿਆ ਬਾਤ ਕੁਰਾਨ ਦੀ ਕਸਮ ਹੈ ਖੁਸ਼ਾ ਮਜ਼ਾ ਲੈ ਦਲਾਨਾ ਤੇ ਚਿੱਟੀਆਂ ਨਾਲੀਆਂ ਤੇ ਹੱਥ ਉੱਚੇ ਇਹ ਮਿਆਰ ਕੋਈ ਸਲਾਮ ਹੈ ਜਿਵੇਂ ਪਿਆ ਗਾਜ਼ੀ ਤਰੇ ਵੀ ਜਿਤਨਾ ਅੱਜ ਪੜਿਆ ਗਿਆ ਵਾ ਤੇਰਾ ਸਵਾਲ ਮੱਖਣ ਵੇਲੇ ਸਾਰਾ ਡੀ ਤੇਰੇ ਕੋਲ ਜੋ ਹੈ ਸਾਰਾ ਡੀ ਤੇਰੇ ਕੋਲ ਹੈ ਜਿਹੜੇ ਵੇਲੇ ਹੁਕਮ ਕਰੇ ਸੇ ਇਵੇਂ ਇੱਕ ਕਦਮ ਵੀ ਅਕਲ ਥੀਂਦੀ ਦਰਵਾਜ਼ੇ ਤੇ ਥੋੜ੍ਹੀ ਤਕਲੀਫ ਥੀਂਦੀ ਬਈ ਲੋਕਾਂ ਕੋ ਇੱਕ ਕਦਮ ਨਜ਼ਰੇ ਮੌਲਾ ਕਾ ਥੀ ਬੇਟਾ ਪਲੀਜ਼ ਮੇਰੇ ਬਚੜੇ ਬਹੁ ਚੰਗੇ ਪੇ ਲੱਗਦੇ ਹੋ ਜੇਕਰ ਹੁਸੈਨ ਚ ਬੜੀ ਮਿਹਰਬਾਨੀ ਬੇਟਾ ਖੁਸ਼ਰੂ ਦੇ ਇਮਾਮੇ ਜ਼ਮਾਨਾ ਬੁਲੰਦਰ ਸਲਾਮ ਬੇਟਾ ਮੇਰੀ ਬਾਤ ਸਮਝ ਆ ਰਹੀ ਮੇਰਾ ਬੱਚਾ ਸ਼ਾਬਾਸ਼ ਬੜੇ ਲਿਖੇ ਚਿਹਰੇ ਜਿਹੜੇ ਨਾ ਜਿਹੜੇ ਜਵਾਨ ਬੈਠੇ ਇਹਨਾਂ ਬਜ਼ੁਰਗਾਂ ਵਾਸਤੇ ਮੈਂ ਨਾ ਆਇਆ ਇਹਨਾਂ ਮੇਰੇ ਕੋਲ ਬਹੁਤ ਸੁਣਿਆ ਹੋਇਆ ਜਿਹੜਾ ਮੈਂ ਤਰਾਮ ਇਲਾਕੇ ਘੁੰਮ ਪੜੇ ਮੈਂ ਤੁਸੀਂ ਜਵਾਨਾਂ ਵਾਸਤੇ ਪੰਥ ਕੀਤੇ ਤੁਸਾਂ ਬੇਟਾ ਮੇਰੀ ਬਾਤ ਫਾਲੋ ਕਰਨੀ ਹੈ ਸ਼ਾਬਾਨ ਦੇ ਨੁਕਤੇ ਹੀ ਪੰਜ ਹਰਫ ਹੀ ਪੰਜ
ਮੇਰੀ ਸਹਿਣ ਆ ਰਹੀ ਹੈ ਉਹਦੇ ਨਾਂ ਦੇ ਨੁਕਤੇ ਪੰਜ ਹਰਫੀ ਪੰਜ ਜਿਹੜੀ ਹੈਸੀਅਤ ਮਹੀਨੇ ਚ ਸ਼ਾਬਾਨ ਦੀ ਉਹ ਹੈਸੀਅਤ ਹਾਸ਼ਮੀਆਂ ਚ ਮੇਰੀ ਸਹਿਣ ਦੀ ਹਾਏ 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 ਸ਼ਾਬਾਸ਼ ਹਾਏ ਨਰੀ ਸ਼ਾਬਾਸ਼ ਅੱਲਾ ਕਰੇ ਬਜ਼ੁਰਗ ਜੀ ਮੇਰੀ ਯਾਰ ਉਹਨਾਂ ਪੁੱਤਰਾਂ ਦੀ ਖੈਰ ਹੋਵੇ ਆਖਰੀ ਹਲਾਲੀ ਬੋਲੇ ਹਾਏ ਨਰੀ ਜੀਵੋ ਮੇਰੇ ਬਛੜੇ ਜੀਵੋ ਮੇਰੇ ਬਛੜੇ ਜਿਹੜੀ ਹੈਸੀਅਤ ਮਹੀਨੇ ਚ ਸ਼ਾਬਾਨ ਦੀ ਹੈ ਉਹ ਹੈਸੀਅਤ ਹਾਸ਼ਮੀਆਂ ਚ ਮੇਰੀ ਸਹਿਣ ਦੀ ਹੈ ਸਭ ਤੋਂ ਨਿੱਕਾ ਜ਼ਾਕਿਰ ਆ ਇਮਾਮ ਹੁਸੈਨ ਦਾ ਇਹ ਮਿੰਬਰ ਦੇ ਗਲਾਫ ਚ ਹੱਥ ਹੈ ਸਭ ਤੋਂ ਢੇਰ ਮੇਰੇ ਕੋਲ ਪੜਿਆ ਗਿਆ ਦੁਨੀਆਂ ਚ ਮਿੰਬਰ ਤੇ ਨਾਲ ਖੜਾ ਕਰੇ ਨਾ ਇਹ ਮਿੰਬਰ ਦੇ ਗਲਾਫ ਚ ਹੱਥ ਪਈ ਖੜਾ ਇਹ ਤੂੰ ਉੱਤੇ ਮੇਰੇ ਕੋਲ ਜ਼ੁਲਫਕਾਰ ਕਸਮ ਕੋਈ ਨੀ ਮੈਂ ਅੱਜ ਇਹ ਜਸ਼ਨ ਵਾਲੀ ਰਾਤ ਤੂੰ ਗਿਣ ਕੇ ਚੌਦਾਂ ਪੰਦਰਾਂ ਦੀ ਦਰਮਿਆਨ ਦੀ ਰਾਤ ਤੂੰ ਗਿਣ ਕੇ ਕਬਰ ਦੀ ਰਾਤ ਤੇ ਉਹ ਬੰਦੇ ਦਾ ਮਕਰੂਜ਼ ਰਾਸਾਂ ਜੇ ਕੋ ਮੇਰਾ ਜੁਮਲਾ ਸਮਝ ਆ ਗਿਆ ਤੇ ਬੋਲ ਪਿਆ ਡੂ ਵਾਲੀ ਹੈ ਇੱਕ ਅਰਸ਼ ਲਾਲੀ ਹੈ ਇੱਕ ਫਰਸ਼ ਲਾਲੀ ਹੈ ਸ਼ਾਬਾਨ ਸ਼ੁਰੂ ਥੇ ਯਕਮ ਤੂੰ ਖੁਸ਼ੀਆਂ ਦਾ ਐਂਡ ਹੈ ਪੰਦਰਾਂ ਤੇ ਸ਼ੁਰੂ ਥੇ ਆਲੀਏ ਤੂੰ ਮੁਕਦਾ ਪੇ ਕਾਇਮ ਤੇ ਅਲੀ ਡੂ ਹੈ ਇੱਕ ਅਰਸ਼ੀ ਅਲੀ ਹੈ ਇੱਕ ਫਰਸ਼ੀ ਅਲੀ ਹੈ ਜ਼ੈਨਬ ਫਰਸ਼ੀ ਅਲੀ ਦੀ ਬਕਾਏ ਕਾਇਮ ਅਰਸ਼ੀ ਅਲੀ ਦੀ ਜਵਾਨੀਆ ਮਾਣੇ ਸ਼ਾਲਾ ਹੱਥ ਉਚਾਰਾ ਵੀ ਜਿਹੜੇ ਰੋਕਣ ਵਾਲੀ ਦੀਦੀ ਦਿਆ ਵਾਲਾ ਹਾਏ ਦਰੀ ਅੱਛਾ ਤੁਹਾਡੀ ਬਹੁਤ ਖੂਬ ਦੀ ਕਸਮ ਹੈ ਬਜ਼ੁਰਗ ਹੋ ਇੱਕ ਜੁਮਲਾ ਵੀ ਆਖਾਂ ਇੱਥੇ ਆਇਆ ਖੜੇ ਆਖੀ ਬਣਿਆ ਬੰਦੇ ਨਾਜ ਕਰੇ ਦਿਨ ਸਹੀ ਮੇਰਾ ਬਾਲ ਜਿਹੜੇ ਦੀ ਪੈਦਾ ਥੇ ਨਾ ਸਾਰੇ ਘਰ ਫਲਾਣੇ ਅਲਾਮਾ ਸਾਹਿਬ ਆਏ ਬੈਠੇ ਹਨ ਮੇਰੇ ਨਾਲ ਅੱਖ ਖੋਲੀਏ ਤਾਂ ਪਹਿਲੇ ਨਜ਼ਰ ਫਲਾਣੇ ਅਲਾਮੇ ਤੇ ਪਈਏ ਮੇਰੇ ਬਾਲ ਅੱਖ ਖੋਲੀਏ ਤੇ ਫਲਾਣੇ ਮੁਰਸ਼ਦ ਕੋਲ ਲਿਠੇ ਫਲਾਣਾ ਪੀਰ ਸਾਡੀ ਬੂਹੇ ਤੇ ਆਇਆ ਬੈਠਾ ਜੀ ਮੇਰੇ ਪੁੱਤਰ ਅੱਖ ਖੋਲੀਏ ਫਲਾਣੇ ਐਮ ਐਨ ਏ ਕੋਲ ਲਿਠੇ ਫਲਾਣੇ ਐਮ ਪੀ ਏ ਕੋਲ ਲਿਠੇ ਪੀ ਐਮ ਕੋਲ ਲਿਠੇ ਸੀ ਐਮ ਕੋਲ ਲਿਠੇ ਗਾਜ਼ੀ ਦਾ ਵਾਸਤਾ ਹੀ ਮੇਰੀ ਗੱਲ ਸਮਝੇ ਕਾਇਨਾਤ ਦੀ ਪਹਿਲੀ ਤੇ ਆਖਰੀ ਸ਼ਹਿਜ਼ਾਦੀ ਏ ਅਲੀ ਦੀਦੀ ਜਿਹੜੀ ਨਾਜ਼ ਕਰਕੇ ਆਖ ਸਕਦੀ ਹੈ ਜਿਹੜਾ ਮੈਂ ਪਹਿਲੀ ਵਾਰੀ ਅੱਖ ਖੋਲੀਏ ਸਾਹਮਣੇ ਪੰਜ ਤਨ ਕੋਲ ਲਿਠੇ ਹਾਏ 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 ਲੋਕੀ ਬਹੁਤ ਸੇ ਨੂੰ ਬੰਦੇ ਦੇ ਨਾਲ ਹੀ ਬੋਲਿਆ ਹਾਏ ਨਰੀ ਜੀ ਜੀ ਬੋਲੇ ਕਰੋ ਸ਼ਾਬਾਸ਼ ਚੰਗਾ ਲੱਗੀ ਮੈਨੂੰ ਹੁਸੈਨ ਦੀ ਕਸਮ ਇੱਕ ਚੰਗਾ ਲੱਗੀ ਇਹਦੇ ਔਖੇ ਜੁਮਲੇ ਤੇ ਜਾਏ ਹੱਥ ਚਾਹਤੇ ਉਹ ਸਲਾਮ ਹੈ ਮੇਰਾ ਹਾਏ ਨਰੀ ਰਸਤਾ ਨਾ ਬੰਦ ਕਰ ਬੇਟਾ ਅੱਗੇ ਲਗਾ ਸਾਈਡ ਤੇ ਸੀ ਬਾਹਰ ਨਾ ਬੰਦ ਕਰ ਤੇ ਕੂਆਂ ਤੂੰ ਅੱਗੇ ਪਿੱਛੇ ਨਾ ਲੇਖ ਤੇ ਕੂਆਂ ਸ਼ਾਬਾਸ਼ ਗੱਲ ਮੇਰੀ ਸਮਝ ਆਉਂਦੀ ਭਈ ਕਾਇਨਾਤ ਦੀ ਪਹਿਲੀ ਸ਼ਹਿਜ਼ਾਦੀ ਏ ਜਿਹੜੀ ਨਾ ਉਸ ਕਰਕੇ ਆਖ ਸਕਦੇ ਜਿਹੜਾ ਮੈਂ ਅੱਖ ਖੋਲੀਏ ਮੈਂ ਪੰਜ ਤਨ ਕੋਲ ਲਿਠੇ ਜੇ ਬਰਦਾਸ਼ਤ ਕਰੋ ਜੇ ਪਚਾਓ ਫਜ਼ਾਇਲ ਤਾਂ ਪੜ੍ਹਾਂ ਮਿੰਬਰ ਨਬੀ ਹੈ ਰਸੂਲ ਖੁਤਬਾ ਪੇ ਲੈਂਦੇ ਹਨ ਲਗਾ ਵਾਕਿਰ ਹੁਸੈਨ ਇਸ ਤਰ੍ਹਾਂ ਦੇ ਵੀ ਲਗਾ ਲਗਾ ਮੌਲਾ ਜ਼ਬਾਨ ਦੀ ਤਾਸੀਰ ਦੇ ਵੀ ਜੇਕਰ ਹੁਸੈਨ ਨਸੀਬ ਥੀ ਵੀ ਬਹੁ ਵੱਡੇ ਰਿਸ਼ਤੇ ਦੀ ਜ਼ੰਜੀਰ ਚ ਬੱਧ ਕੇ ਤਾਂ ਮੈਨੂੰ ਸਜਾਇਆ ਜਾ ਮੌਲਾ ਤੇ ਕੋਈ ਹਾ ਹਾ ਮੈਂ ਬਾਵੇ ਨਜ਼ਮ ਸ਼ਹੀਦ ਦੇ ਰਿਸ਼ਤੇ ਦੀ ਜ਼ੰਜੀਰ ਚ ਬੱਧਾ ਲਗਾਇਆ ਇਹਦਾ ਸਾਰਾ ਸਫ਼ਰ ਮੈਂ ਉਹਨਾਂ ਦੀ ਕਬਰ ਦੇ ਇਤਰਾਮ ਵਿੱਚ ਕੀਤਾ ਮੌਲਾ ਉਹਨਾਂ ਦੇ ਦਰਜਾਤ ਬੁਲੰਦ ਫਰਮਾਵੇ ਉਹਨਾਂ ਦੇ ਖਿਦਮਾਤ ਇਹ ਪੂਰੇ ਇਲਾਕੇ ਕੋ ਨਾ ਸ਼ੀਅਤ ਸਿਖਾਈਏ ਇਹ ਪੂਰੇ ਇਲਾਕੇ ਕੋ ਨਾ ਆਜ਼ਾਦਾਰੀ ਸਮਝਾਈਏ ਇਹ ਪੂਰੇ ਇਲਾਕੇ ਕੋ ਨਾ ਨਮਾਜ਼ ਪੜ੍ਹਾਈਏ ਹਾਂ ਸਲਾਮ ਉਹਨਾਂ ਦੀ ਕਬਰ ਕੋ ਚੱਲ ਆ ਗਈ ਤਾਂ ਇੱਕ ਜੁਮਲਾ ਮੈਂ ਵੀ ਯਾਦ ਹਾਂ ਮੇਰੇ ਕੋਲ ਨੀ ਪਤਾ ਕੌਣ ਬੋਲੇ ਕੌਣ ਨਾ ਬੋਲੇ ਨਾ ਹੁਸੈਨ ਦਾ ਮਿੰਬਰ ਤੇ ਹੀ ਤੇ ਵਿੱਚੋਂ ਮਜਮੇ ਦੇ ਬੰਦਾ ਉੱਠ ਉਹ ਕਿਸੇ ਹਰ ਵੇਲੇ ਅਲੀ ਅਲੀ ਕਰੇ ਦਿਓ ਇਹ ਤੇ ਦੱਸੋ ਇਹ ਅਲੀ ਅਲੀ ਦਾ ਇਤਰਾਮ ਕਿਤਨਾ ਕਰਨਾ ਚਾਹੀਦਾ ਹੈ ਨਬੀ ਫਰਮਾਇਆ ਇਨਲ ਮੂਮਿਨ ਆਜ਼ਮ ਹੁਰਮਤ ਮਿਨ ਅਲ ਕਾਬਾ ਘੱਟ ਤੋਂ ਘੱਟ ਉਤਨਾ ਤਾਂ ਕਰੋ ਜਿਤਨਾ ਕਾਬੇ ਦਾ ਕਰੇ ਦੇ ਓਏ ਹੋਏ ਹੋਏ ਓਏ ਹੋਏ ਹੋਏ ਕਿਆ ਬਾਤ ਹੈ ਕਿਸ ਜੰਨਤ ਮੇ ਲੈ ਆਇਆ ਮੁਝੇ ਕਿਸ ਜੰਨਤ ਮੇ ਲੈ ਆਇਆ ਮੁਝੇ ਅੱਲਾਹ ਅਕਬਰ ਪਰ ਮੈਂ ਕਮ ਸੇ ਕਮ ਉਤਨਾ ਇਤਰਾਮ ਤੋ ਕਰੋ ਜਿਤਨਾ ਮੌਲਾ ਇਮਾਮ ਜ਼ਮਾਨਾ ਕੋ ਗਵਾਹ ਬਣਾਈ ਕੇ ਆਦਾ ਖਣਾ ਇਹ ਝੋਲੀ ਚ ਖਣਾ ਸ਼ਾਲਾ ਇਹ ਵਸੀਬ ਮੇਰਾ ਵਸਤਾ ਰਾਵੇ ਇਹ ਮੇਰੀ ਕਬਰ ਦੇ ਵਾਰਿਸ ਇਨਸ਼ਾਅੱਲਾ ਇਹ ਵਸਦੇ ਰਾਵਣ
ਇਹ ਝੋਲੀ ਚ ਖੜਾ ਮਿੰਬਰ ਦੀ ਕਸਮ ਹੈ ਲੁਕਈ ਖੜਾ ਮੈਂ ਮਤਾਂ ਇਹਨਾਂ ਕੋ ਬਰਦਾਸ਼ਤ ਨਾ ਥੀਵੇ ਤੇ ਜੇ ਬੋਲ ਪਿਓ ਤਾਂ ਵਤ ਗਾਜ਼ੀ ਦੀ ਕਸਮ ਤਰਜਮੇ ਚ ਮੈਂ ਲੁਕਾਏ ਘੱਟ ਤੋਂ ਘੱਟ ਆਖੇ ਨਬੀ ਫਰਮਾਏ ਇਨਲ ਮੋਮਿਨਾ ਆਜ਼ਮ ਉਹ ਹਰਮਤ ਮਿਨਲ ਕਾਬਾ ਅਲੀ ਅਲੇ ਦੇ ਇਤਰਾਮ ਕਾਬੇ ਤੋਂ ਢੇਰ ਕੀਤਾ ਕਰੋ ਪੜ੍ਹਾ ਲਿਖਾ ਬੰਦਾ ਚਰਚਮਾ ਕਰਾ ਰੱਖ ਬੋਲਵੀ ਦੇ ਸਿਰ ਤੇ ਕੁਰਾਂ ਆਲਮੋ ਹੁਰਮਤ ਮਿਨਲ ਕਾਬਾ ਸ਼ਾਬਾਸ਼ ਮੇਰਾ ਬੱਚੜਾ ਜਵਾਨੀਆਂ ਬਾਣੇ ਮੈਂ ਕੁਸੰਗਾ ਲੱਗੀ ਇਹਦੀ ਔਖੀ ਗੱਲ ਤੇ ਹੱਥ ਚਾਹਤੇ ਵੇ ਮੇਰਾ ਹਾਂ ਠਾਰੇ ਵੇ ਅਲੀ ਅਲੀ ਦੇ ਇਤਰਾਮ ਕਾਬੇ ਤੋਂ ਹੀ ਢੇਰ ਕੀਤਾ ਕਰੋ ਹੁਣ ਕੋਈ ਮਰਦੇ ਤਾਂ ਮਰੇ ਉਹ ਕਿਤੇ ਕਾਬੇ ਤੋਂ ਹੀ ਢੇਰ ਅਲੀ ਅਲੀ ਦਾ ਇਤਰਾਮ ਕਿਉਂ ਮੁਹੰਮਦ ਫਰਮਾਇਆ ਅਲੀ ਦੀ ਆਪਣੀ ਮਰਜ਼ੀ ਆ ਕਾਬੇ ਚਲਾਉਂਦੇ ਜਾਂ ਆਪਣੇ ਨੌਕਰ ਦੇ ਦਿਲ ਚਲਾਉਂਦੇ ਸੁਣਨ ਦੇ ਕਿਆ ਕਹਿਣ ਤੁਹਾਡੇ ਮਿਆਰ ਦੇ ਕਿਆ ਕਹਿਣ ਮੈਂ ਮਾਫ਼ੀ ਮੰਗਦਾ ਪਿਆ ਉਹਨਾਂ ਬੰਦਿਆਂ ਕੋਲੋਂ ਜਿਹਨੇ ਕੋ ਮੈਂ ਆਖਿਆ ਮੇਰੇ ਕੋ ਕਿਉਂ ਸੁਣ ਸਕਦੇ ਮੇਰੇ ਮਿਆਰ ਤੂੰ ਉੱਤੇ ਲਾ ਦੇ ਕੁਰਾਨ ਦੀ ਕਸਮ ਤੇ ਕੋਈ ਖੜਾ ਲੱਗਦਾ ਜਿਵੇਂ ਮੈਂ ਸਿਆਲਕੋਟ ਆਇਆ ਖੜਾ ਜਿਵੇਂ ਮੈਂ ਲਾਹੌਰ ਆਇਆ ਜੀ ਮੈਂ ਨੌਕਰ ਹਾਂ ਮੁਰਸ਼ਿਦ ਸਲਾਮ ਹੈ ਮੁਰਸ਼ਿਦਾਂ ਕੋ ਮੁਰਸ਼ਿਦ ਤੂੰ ਥਾਂ ਦੁਆ ਚਾ ਕਰਾਏ ਗਾਜ਼ੀ ਇਸ ਤਰ੍ਹਾਂ ਨੇ ਪਰ ਮੈਂ ਮਰਦੀ ਵਾਲੀ ਦੀ ਜਾਂ ਕਾਬੇ ਚਲਾਉਂਦੇ ਜਾਂ ਆਪਣੇ ਮਲੰਗ ਦੇ ਦਿਲ ਚਲਾਉਂਦੇ ਸੱਚਲ ਗਾਜ਼ੀ ਦੀ ਕਸਮ ਅਗਲੇ ਸਾਲ ਦੇ ਜਸ਼ਨ ਤੇ ਜੁਮਲੇ ਤੇ ਖੜਾ ਨਾ ਰਿਹਾ ਤਾਂ ਬਸ ਮੈਂ ਸੀਡੀ ਨਹੀਂ ਪੜ੍ਹੀ ਮੈਂ ਕਿਤਾਬ ਪੜ੍ਹੀਏ ਚੌਨਾਂ ਦੀ ਕਸਮ ਮੈਂ ਫੜ ਦੇਵਾਂ ਇਹ ਮੇਜ਼ ਕਿਤਾਬਾਂ ਨਾਲ ਮੈਂ ਕੋਈ ਪੜ੍ਹੇ ਮੇਰੇ ਪਾਸ ਜਿਹੜਾ ਜਿਹੜਾ ਆਏ ਉਹ ਮੈਂ ਗਰੀਬ ਕੋਈ ਪੜ੍ਹੇ ਗਾਜ਼ੀ ਦੀ ਕਸਮ ਮੈਂ ਕਿਤਾਬ ਪੜ੍ਹੂੰਗਾ ਤਾਂ ਮੈਨੂੰ ਵੀ ਪਤਾ ਕਿਹੜਾ ਆਪਣੇ ਕਿਹੜਾ ਨਾ ਆਪਣੇ ਬੰਦਾ ਗੁੱਸੇ ਨਾਲ ਜ਼ਮੀਨ ਤੇ ਬੈਠੇ ਪਿੱਛੋਂ ਸਲਮਾਨ ਦਾਮਨ ਕੁਛ ਕੀ ਦਿੱਤੀ ਹੈ ਉਹ ਅੱਗੇ ਗਾਲ ਸਮਝ ਆਈਏ ਉਹ ਅੱਗੇ ਹਾਂ ਹਾਂ ਸਮਝ ਆਈਏ ਅਲੀ ਆ ਕਾਬੇ ਚ ਰਹਿੰਦੇ ਆਪਣੇ ਨੌਕਰ ਦੇ ਦਿਲ ਚ ਸਲਮਾਨ ਅੱਗੇ ਤੈ ਸਮਝੇ ਨੀ ਕਾਬੇ ਚ ਤਰੇ ਰਾਤੀ ਰਹਿੰਦੇ ਮਵਾਲੀ ਦੇ ਦਿਲ ਚ ਮਾ ਸ਼ਰ ਪਈ ਸ਼ਾਬਾਸ਼ ਚੰਗੀਆਂ ਮਾਵਾਂ ਦੇ ਬਚੜੇ ਚੰਗੀਆਂ ਮਾਵਾਂ ਦੇ ਬਚੜੇ ਸ਼ਾਬਾਸ਼ ਉੱਚੇ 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 ਚਮਨ ਚਮਨ ਕਲੀ ਕਲੀ ਨਗਰ ਨਗਰ ਗਲੀ ਗਲੀ ਨਾਰੇ ਹੈਦਰੀ ਹੁਸੈਨ ਇਸ ਤਰ੍ਹਾਂ ਉਹਨੇ ਬਜ਼ੁਰਗੋ ਪੁੱਤਰਾਂ ਦੇ ਸ਼ਹਿਰ ਆਬਾਦ ਆਉਂਦੇ ਮੇਰਾ ਬਸਰ ਹੋਵੇ ਵਾਕਿਆ ਹੱਕ ਅਦਾ ਹੋ ਗਿਆ ਮੈਂ ਬਿਸਮਿਲਾ ਕਰ ਮੈਂ ਬਿਸਮਿਲਾ ਕਰ ਮੈਂ ਬਿਸਮਿਲਾ ਕਰ ਬਾਕੀ ਅਲੀ ਕਾਬੇ ਚ ਤਰਾਏ ਰਾਤੀ ਰਾਂਦੇ ਆਪਣੇ ਮੰਨਣ ਵਾਲੇ ਦੇ ਦਿਲ ਚ ਮਹਸ਼ਰ ਤਾਈ ਰਾਂਦੇ ਕਾਲ ਸਮਝ ਲਈ ਅੱਛਾ ਹੁਣ ਜਿਹਦੇ ਦਿਲ ਚ ਅਲੀ ਰਾਵੇ ਉਹ ਕਾਬਾ ਨਾ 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 ਮੈਂ ਗੁਡੁੱਖਾ ਕੀਤੇ ਉਮਜੜਾ ਨਹੀਂ ਬੋਲਿਆ ਹਾਂ ਬੇਟਾ ਸਹੀ ਕਿਆ ਫੈਸਲਾ ਹੋਇਆ ਜਿਹਦੇ ਦਿਲ ਚ ਅਲੀ ਰਾਵੇ ਉਹ ਕਾਬਾ ਤੇ ਜਿਹੜਾ ਅਲੀ ਦੇ ਦਿਲ ਚ ਰਾਵੇ ਪਿਛਲੇ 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 ਜਵਾਨ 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 ਬਜ਼ੁਰਗੋ ਪਾਤਸ਼ਾਹ ਮਿਹਰਬਾਨੀ ਹੱਥ ਉੱਚਾ ਰਵੇ ਸਖੀ ਮਿਹਰਬਾਨੀ ਹਾਏ ਨਰੀ ਮੈਂ ਨੌਕਰ ਜਿਹਦੇ ਹਾਂ ਜਿਹਦੇ ਦਿਲ ਚ ਅਲੀ ਰਾਵੇ ਉਹ ਕਾਬਾ ਤੇ ਜਿਹੜਾ ਅਲੀ ਦੇ ਦਿਲ ਚ ਰਾਵੇ ਉਹ ਪਤਾ ਨੀ ਕਿਤਨਾ ਵੱਡਾ ਕਾਬਾ ਉਹ ਸੀ ਮੁਹੰਮਦ ਕਾਬਾ ਜੋ ਅਲੀ ਦੇ ਦਿਲ ਚ ਰਾਂਦੇ ਅਲੀ ਆਪ ਕਾਬਾ ਜਿਹੜੀ ਅਲੀ ਦੇ ਘਰ ਚ ਰਾਂਦੀ ਉਹ ਬਤੂਲ ਕਾਬਾ ਤੁਸੀਂ ਮਿਲਣੇ ਤਾਂ ਵੰਜੋ ਇੱਕ ਵੇ ਦੇ ਕਾਨੇ ਚ ਨਾ ਬੋਲੋ ਜਲਦੀ ਤੋਂ ਉੱਠੀ ਮਜਾ ਰੂਹੇ ਹੁਣ ਵਧਣਾ ਉਹਦੇ ਕਾਨੇ ਚ ਬੋਲੀ ਠੀਕ ਹੈ ਨਾ ਇਹ ਜਿਤਨੇ ਬੰਦੇ ਮੇਰੇ ਸਾਹਮਣੇ ਬੈਠੇ ਨੇ ਇਤਨੇ ਮੇਰੇ ਕੋ ਕਰਾਚੀ ਏਅਰਪੋਰਟ ਤੇ ਕਿੰਨੇ ਲਾਏ ਖੜੇ ਹੁੰਦੇ ਮਹਿਸੂਸ ਨਹੀਂ ਕਰਨਾ ਨਬੀ ਕਾਬਾ ਖੁਦ ਅਲੀ ਕਾਬਾ ਜਿਹੜੀ ਅਲੀ ਦੇ ਘਰ ਰਾਂਦੀ ਉਹ ਬਤੂਲ ਕਾਬਾ ਜਿਹੜਾ ਅਲੀ ਦੀ ਝੋਲੀ ਚ ਪੱਲੇ ਉਹ ਹਸਨ ਕਾਬਾ ਜਿਹੜਾ ਅਲੀ ਦੇ ਮੋਢੇ ਤੇ ਖੇਡੇ ਉਹ ਹੁਸੈਨ ਕਾਬਾ ਤੇ ਕਾਬੇ ਬਣੀਦੇ ਤੇ ਕਰੀਦਾ ਕਿਆ ਤਵਾਫ ਕਰੀਦਾ ਕਿਆ ਤਵਾਫ ਸੱਚਲ ਸਹੀ ਯਾ ਅੱਜ ਇਹ ਪੂਰੇ ਦਾ ਪੂਰਾ ਇਲਾਕਾ ਤੇਰੇ ਫਿਰਾਂ ਨਾਲ ਇਵੇਂ ਬੋਲੇ ਸੀ ਜਿਵੇਂ
कंचोली कराची वाले बोले दिन यावत मैं कल हल्ला में समिम्बर छोड़ के मोहम्मद काबा अली काबा बतूल काबा हसन काबा हुसैन काबा नबी रिसालत काबा अली विलायत काबा बतूल इस्मत काबा हसन हुसन काबा हुसैन सबर काबा ते लच्छिए थी अली दी यकम शाबान को ते झूले समा के करे नबी तवाफ की ते करे अली तवाफ की ते करे बतूल तवाफ की ते करे हसन तवाफ की ते करे हुसैन तवाफ की ते एक वक्त जो पांच काबे जिन्हें पी घेरा तवाफ करे लो को शरीयत जजायना इलाके दे मैं यार तू सदके तुम्हारा की मेरा अपना इलाका है मेरा अपना घर है मेरा अपना नसीब है मेरा मरण जीवन है ना पुत्रा नाल हाय नरी मैं नौकर हर अली आला जीवे हर अली आला जीवे एक वक्त च पांच काबे जैसे पींघे का तवाफ कर एक जुमला भी अपना चा एक जुमला भी अपना चा इमे दिल थे खड़े एक वक्त तू साजी जल्दी था नहीं जुत्ती को हाथ लाया ना मैं अच्छा ठीक एक वक्त च पांच काबे जेदा तवाफ करें रात दी ढाई बजी पई है ना परसों रात ते एक, एक अजीज में वजन लगे तो जुत्ती को हाथ लाया मैं कहूँ साजी खैर है बस अके एक वजू आ नेंद्र ये मैं जुत्ती मेरी ना चाह जुत्ती अपनी चाह नेंद्र अपनी ये कर मैं कह नवी की दी थे जशन हाथ दे एक वक्त है पांच काबे जैसे झूले का तवाफ कर आलिया को शरीयत अली दी थी यार हाय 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 मौला दी कसम है 20 22 मिनट दी दाद दा मजा एक पासे ए देखो के जुमले जेड़े बंदे बोले मेरा सलाम वसूल करो पहला सिर ना हलाना जुबान नाल बोल मेहरबानी कर तू आलिया को शरीयत है वाह भाई आलिया दिन किताब दा नहीं ज़ैनब कुबरा राइटर दा नहीं सरकारी अल्लामा अम्माद ज़ादा अल्लामा अम्माद ज़ादा एक दे भाई जमाने रिसालत है ना कुरान कपड़े ते लिखा होता है छपया कौन आई छुपया होया आई छपया होया कौन आई छुपया होया आई कपड़े ते लिखे होए हुंदे कुरान ते हुसैन अपने वेड़े च मुसल्ले ते बह के कुरान दी तिलावत वे करेंदे आ ए भी चुके अलामा मजादे लिखे ते मैं उवें हर बार पढ़दा पिया मैं मस्कीन आदमी मैं को नहीं पता हुसैन कुरान पे पढ़दा ही या कुरान हुसैन पे पढ़दा यार के समय यार दे बंदे रहे था यार के समय यार दा मजम यार मेरी सोच तू बड़ा मजम है भाई मेरी सोच तू ज्यादा जहीन बच्चे बैठ लिया कुरान दी कसम है सलाम है तो सलाम है ना पुत्रा को उन्हें इज्जतदार मामा को सलाम है जिन्हें हला दी जाए जिन्हें सच्चे ने तरबियत की थी उन्हें तरबियत आ लिया मामा को सलाम साढ़े त्रै बजी पई है सवेर दी ते क्या मैं यार एडे औखे के जुमले खड़ा था ते क्या दा दे इना पुत्रा दी जिंदगी होवे शहर आबाद हो इना पुत्रा दा हुसैन कुरान दी तिलावत बैठे करन दे या नातक सामित को भी पढ़दा या सामित नात मेहरबानी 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 मुर्शिद सो दुआ करन दे रे या नातक सामित को भी पढ़दा या सामित नातक को बड़े दी आवाज नजर आई चल एक जुमला ते नजर करे ना या नाते सामित को भी पढ़ दाई या सामित नाते को भी पढ़ दाई ते तबे कदमों मेरी सैन बिरा को मिलना ये ते भेड़ दे पेरा दिया हट महसूस करके हुसैन कपड़े ते लिखा है कुरान हत्था ते चाहते ते चाह के तरह मन उठी खड़ा थे या वो बंदा घूम गए या वो बंदे को पता ही नहीं मैं महिला की मैं जैसल की मैं छोड़ी दे हुसैन कुरान चाहते भेड़ दे कदमा दी आवाज सुन के उठी खड़ा थे हुसैन नाते के हुसैन दे हाथ ते सामित वन आख मौलवी गूंजन दे पेरा दिया हट सुन के एक टाइम तू कुरान है तरह मन खड़ो बने वो को शरीयत ज़ैनब ओ मैं सदके
میں ہزار شوکت قربان چ کراں تیرے معیار تو، میں ہزار شوکت قربان چ کراں تیرے معیار تو، اللہ اکبر. باقی نے میں کو کچھ نہیں بھائی، یہ تو معرفت کو ٹھلو گے. ہائے نری، میں بھائی ایک ایک تو معافی گھنا منگدا ہوں، جڑا جملہ میں شروع جاکے مودی معافی چاہنا، میرے کو میرے پن کی قیمت مل گئی ہے. میں نہ کرا تو اللہ قرآن دی قسم ہے، میں سوچ ہی نہیں سکتا. اے بچڑے ہائے نری، انہاں پتروں میرا مول پاتے خیال ہے بچڑے جیون تو اری نسلا دی خیر. ایک ٹائم وچ دو قرآن دے قدماں دی ہڑ سن کے اس طرح منو ٹھ کھڑے تھیون، او کو شریعت چالی یاد. میری سین بھران والے ایک وعدہ کیتے ہو، وعدہ سناواں. آکے ستم کرو کو ستم کے سفر میں ماروں گی، ستم کرو کو پنجی چھوی منٹ میں پڑی کھڑا بچڑا تے پہلا میں مصرا پڑے تے تے اونے کرنے چ کو گال چ کیتی میرا مصرا ضائع کر دی. ستم کرو کو آکے ستم کرو کو ستم کے سفر میں ماروں گی، بھگا بھگا کے انہیں بام و در میں ماروں گی. حسین کیا ہے جس نے بھی تجھ سے سوال بیعت کا، تیری قسم میں اسے اس کے گھر میں بار. اللہ اکبر، اللہ اکبر، اللہ اکبر، اللہ اکبر. آئے دری، شاباش شاباش، چالائے ہاتھ اچھوڑوں میں یہ بچڑے جیون بھائی. دلندر علی بولے ہائے نری، یار تو سب کس میں آ دے لوگ، یار تو سب تو یار میں کو حیران کر دیا. تمہاری اکھ چ نمی ہے، تمہارے چہرے تے مسکراہٹ ہے، تمہارے ہاتھیں چ داد ہے، یار تو سب تو میں کو مولا دی قسم ہے حیران کر دیا. یہ مسجد مقدس کا کوئی ٹکڑا ہے، یہ رولا علی دی کوئی بارگاہ ہے، میں کو کتنا کہنا یار. چلا بھائی تو تے چل دے، قرآن دی قسم میں مڑ گئے نہیں ہونی، تو تے چل دے. قرآن جن کو لایا تھا تفسیر کے لیے، میں کو تیرے ہاتھ دی قسم ہے، میں کو تائیں مجبور کری تے میں باوضو کھڑا اے ممبر تے ہاتھ ہی میرا ہن، میں او گال پہ کرے نا جڑی میں لکھ اچ کیتی ہے. قرآن جن کو لایا تھا تفسیر کے لیے، قرآن جن کو لایا تھا تفسیر کے لیے، دربار پہنچتے ہی وہ قرآن بن گئی. صوفیانیت کی نسل کو دیکھا جو سامنے، ساری علی کی بیٹیاں عمران بن گئی. زبان سلامت راوی. تھوڑا جہا پند بیا کرو، میں تو یکم شابان تے کھڑو گیا تھا، ادھا گھنٹہ لنگ گیا، میں کڑا یاد کرنا آئی جی وہ پہ تھوڑا جہا پند کا کرو. ترے شابان دی ایک گل کروں بیٹا، ہے اجازت؟ سامنے والے بندے منگیے بیعت، جے کو سم بیعت سدے نے، بیعت کوئی لفظ نہیں، بیعت اپنے آپ کو بیچ دینا. طریقہ نہیں دے، کہیں دے ہاتھ تے ہاتھ رکھن دا مطلب ہے بے ہاتھ تیرا، یہ سر تیرا، یہ جسم تیرا، یہ جاگیر تیری. جی میں تو آگ سے میں اتھو سر جھکے سا، جی تو آگ سے میں اتھو سر چھا کے سا. حسین ہاتھ نہیں لیتا، سر لیتے. میں کہ حسین والا محسوس نہ کرا، میں تمہارے پترا دا سب تو نکا دا کرا، میں تمہارے ماتمیاں دی نوکر ہاں، میں تمہاری ماتمیاں دی جتی تے لکھیا ہے شوکت دا شوکت، میں ایڈا نکا دا کرا. بادشاہ محسوس نہ کرے، اے کئی بندے بیٹھے جن دے ہاتھ کٹی جوندے نے، آرے چ ہتھ آوے دے ہتھوڑی لگدی ہتھ کٹی وندے، ایکسیڈنٹ تھیندے ہتھ کٹی وندے، بندے جیندے ودن، زندگی گزرندے ودن، گڈیاں چلندے ودن، کام کرندے ودن. تساں ہتھ دیو، اچھا ہتھ نہیں تا سر تے تے وے، پر میں تو امام نے نا، تو نے جاندا میں جاندا، ہاتھ دیوڑا پوندے، سر جھکاوڑا پوندے، میں سر پہ رہنا جو میرا قاتل چاہ کے نہ تولے تو میں کو حسین ہی نہ. ہائے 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 ہائے، اللہ پچھلے پچھلے نہ لائے بھائی، شاباش شاباش، ہاتھ بلند کر کے سارے بلائے جیویں پترا.
ਇੱਥੇ ਕੋ ਨਾਲ ਦੇ ਬਿਆਰਾਮ ਕੀਤੇ ਮੈਂ ਨਹੀਂ ਜਗਾਇਆ ਮੇਰੀ ਸ਼ਿਕਾਇਤ ਨਾ ਕਰੀ ਤੂੰ ਸੁੱਤਾ ਰਹੀ ਮੈਂ ਤੇ ਕੁਝ ਨਹੀਂ ਆਖਿਆ ਨਾ ਨਾ ਚਾਚੇ ਕੋ ਨਹੀਂ ਮੈਂ ਪੁੱਤਰ ਕੋ ਹੁਣ ਤੱਕ ਬੜੀ ਸਕੂਨ ਦੀ ਨਿੰਦਰ ਕੀਤੀ ਸੀ ਮੈਂ ਨਹੀਂ ਕੋ ਉਠਾਇਆ ਨਾਲ ਵਾਲੇ ਸ਼ਾਇਦ ਨਾਰਾਜ਼ ਔਰ ਦਲਾਈ ਦੀ ਅੱਖ ਖੁੱਲ ਗਈ ਇਹ ਬਚਣਾ ਮਸਾਦ ਤੇ ਨਾਰਾਜ਼ ਸੀ ਮੈਂ ਤੇ ਗੁੱਸਾ ਨਾ ਕਰੇ ਸਮਝ ਆ ਗਈ ਹਾਂ ਇਵੇਂ ਜਿਵੇਂ ਸੁੱਤਾ ਪਿਆ ਨਾ ਇਵੇਂ ਇੱਕ ਜਵਾਨ ਵਿੱਚ ਜਿਵੇਂ ਸੁੱਤਾ ਪਿਆ ਤਾਂ ਮੈਂ ਮਿਹਰਾਜ ਖੜਾ ਪੜਦਾ ਸਰਕਾਰ ਦਾ ਮਿਹਰਾਜ ਤੇ ਮੇਰਾ ਪਿਆ ਪੜਦਾ ਤੇ ਮੈਂ ਉਹ ਉਠਾਇਆ ਮੈਂ ਕਿ ਬਚਣਾ ਸਰਕਾਰ ਮਿਹਰਾਜ ਤੇ ਗਈ ਉਹਨੂੰ ਸੁੱਤਾ ਪਿਆ ਉਹ ਅਗੇ ਪਤਾ ਨਹੀਂ ਕਿਹੜੀ ਗੱਲ ਉਹ ਅਗੇ ਸੀ ਮੈਂ ਤਾਂ ਸੁੱਤਾ ਪਿਆ ਗਿਆ ਮੈਂ ਨੌਕਰ ਗੱਲ ਸਮਝ ਆਈ ਹੁਸੈਨ ਸਰ ਦਿੱਤੇ ਹੱਥ ਨਹੀਂ ਦਿੱਤਾ ਕਿਉਂ ਪਰ ਮੈਂ ਹੱਥ ਦੇਵਣਾ ਪਾਉਂਦੇ ਸਰ ਝੁਕਾਉਣਾ ਪਾਉਂਦਾ ਮੈਂ ਸਰ ਪੈ ਲੈਣਾ ਜੇ ਮੇਰਾ ਕਾਤਲ ਜਾ ਕੇ ਨਾ ਟੁਰੇ ਹੋਏ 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 ਅੱਲਾਹ ਜੇ ਮੇਰਾ ਕਾਤਲ ਚਾ ਕੇ ਨਾ ਟੁਰੇ ਮੈਂ ਕਿ ਮੌਲਾ ਬਸ ਹੀ ਵਾਸਤੇ ਕਾਤਲ ਚਾ ਕੇ ਟੁਰੇ ਤਾਂ ਤੁਸੀਂ ਬੋਲ ਵੀ ਹੋ ਨੇਜ਼ੇ ਤੇ ਫਰਮਾਇਆ ਨਾ ਨੇਜ਼ੇ ਤੇ ਬੋਲਣ ਦੀ ਵਜ੍ਹਾ ਪਈ ਹੈ ਨੇਜ਼ੇ ਤੇ ਬੋਲਣ ਦੀ ਵਜ੍ਹਾ ਪਈ ਹੈ ਮੈਂ ਕਿਸੇ ਨੇਜ਼ੇ ਤੇ ਬੋਲਣ ਦੀ ਵਜ੍ਹਾ ਕੇ ਫਰਮਾਇਆ ਨੇਜ਼ੇ ਤੇ ਬੋਲਣ ਦੀ ਵਜ੍ਹਾ ਇਹ ਹੈ ਵੀ ਮੇਰਾ ਸਰ ਤਨ ਤੋਂ ਜੁਦਾ ਹੈ ਤਨ ਪੇ ਹਰੇਤ ਤੇ ਸਰ ਨੇਜ਼ੇ ਤੇ ਮੈਂ ਬੁਲੇਦਾ ਵੀ ਨਾ ਕੁਰਾਨ ਜ਼ਮਾਨੇ ਕੋ ਸਮਝਾਉਣਾ ਚਾਹੁੰਦਾ ਵੀ ਮੁਹੰਮਦ ਕੋ ਲੈ ਮੈਂ ਉਹਦੀ ਚੋਜ਼ਾ ਉਹ ਨਾ ਲੈ ਮੈਂ ਨਵਾਸਾਂ ਬੰਦੇ ਦੇ ਪੁੱਤਰ ਬਣੋ ਮੇਰਾ ਸਰ ਤਨ ਤੋਂ ਜੁਦਾ ਹੈ ਮੈਂ ਕੋ ਕੁਰਾਨ ਨਹੀਂ ਭੁੱਲਿਆ ਕੋ ਬੁਖਾਰ ਜੇਜ਼ੀਆਨ ਕਿਵੇਂ ਹੁਣ ਅਰਮਾਨ ਲੱਗ ਗਏ ਮੇਕੋ ਹੁਣ ਅਰਮਾਨ ਲੱਗ ਗਏ ਗੁਰਬਾਈ ਪੜ੍ਹਨੀ ਹੈ ਮੈਂ ਤਾਂ ਕਿ ਮੈਂ ਬਾਰਵੇਂ ਬਾਦਸ਼ਾਹ ਤੇ ਆਪਣਾ ਤਿਆਲੀ ਆਲੀ ਕਰੋ ਟਾਈਮ ਜ਼ਿਆਦਾ ਪੜ ਗਿਆ ਸਾਹਮਣੇ ਵਾਲਾ ਪਿਆ ਮੰਗਦੇ ਪਏ ਹੱਥ ਹੁਣ ਪਹਿਲੀ ਵਾਰੀ ਮੈਂ ਅੱਧੇ ਘੰਟੇ 35 ਮਿੰਟ ਤੋਂ ਬਾਅਦ ਮਦਦ ਪਿਆ ਮੰਗਦਾ ਦੁਆਰੇ ਤੋਂ ਮੈਂ ਮਦਦ ਖੜਾ ਮੰਗਦਾ ਮੈਂ ਸਿਆਲਕੋਟ ਨਹੀਂ ਖੜੋਤਾ ਮੈਂ ਪਿੰਡੀ ਨਹੀਂ ਖੜੋਤਾ ਮੈਂ ਆਪਣੇ ਵਸੇ ਵਿੱਚ ਖੜਾ ਆਪਣੇ ਘਰ ਵਾਲਿਆਂ ਤੋਂ ਮਦਦ ਖੜਾ ਮੰਗਦਾ ਊ ਆਖੇ ਹੁਸੈਨ ਮੇਰੇ ਹੱਥ 'ਤੇ ਹੱਥ ਰੱਖ ਚਾ ਯਜ਼ੀਦ ਆਖੇ ਹੁਸੈਨ ਫਰਮਾ ਪੜਾ ਹੋ ਗੋਰੇ ਸਿਤਮ ਕਰ ਪੇ ਜਿਸ ਤਰ੍ਹਾਂ ਕੁਰਾਨ ਮੱਛੇ ਪੈਵੇ ਸੀ ਬੰਦੇ ਕੋਲ ਸਿਰਾ ਲਾਇਆ ਜਾਂ ਹੱਥ ਜਾਵੀ ਜਾਂ ਬੋਲੀ ਨਾ ਹੁਸੈਨ ਫਰਮਾ ਪੜਾ ਹੋ ਗੋਰੇ ਸਿਤਮ ਕਰ ਪੇ ਜਿਸ ਤਰ੍ਹਾਂ ਕੁਰਾਨ ਜ਼ਮੀਨ ਜਬਰ ਪੇ ਇਸਮਤ ਕਾ ਫੂਲ ਯੂੰ ਰੱਖ ਦੂੰ ਅਲੀ ਕੇ ਲਾਲ ਨੇ ਆਪਣੇ ਮੁਆਵਿਆ ਸੇ ਕਹਾ ਬਸ਼ਰ ਕੇ ਹੱਥ ਪੇ ਅੱਲਾ ਕਾ ਹੱਥ ਕਿਉਂ ਰੱਖ ਓਏ ਹੋਏ ਹੋਏ ਓ ਹੋ ਸ਼ਾਬਾਸ਼ ਮਨ ਕਲੀ ਕਲੀ ਓਏ ਪੀਰ ਇਹ ਹੱਥ ਉੱਚੇ ਲਾਵੇ ਬਾਬਾ ਇਹ ਹੱਥ ਉੱਚੇ ਲਾਵੇ ਨਸਲਾਂ ਦੀ ਖੈਰ ਹੋਵੇ ਨੌਕਰਾਂ ਦੀ ਖੈਰ ਹੋਵੇ ਹਜ਼ਾਰੀ ਯਾਰੀ ਸਲਾਮ ਹੀ ਬਜ਼ੁਰਗਾਂ ਪੁੱਤਰਾਂ ਦੇ ਸ਼ਹਿਰ ਆਬਾਦ ਹੋਣ ਅਲੀ ਕੇ ਲਾਲ ਨੇ ਮਿਹਰਬਾਨੀ ਦੁਆ ਦਾ ਸ਼ੁਕਰੀਆ ਅਲੀ ਕੇ ਲਾਲ ਨੇ ਇਬਨ ਮੁਆਵਿਆ ਸੇ ਕਹਾ ਬਸ਼ਰ ਕੇ ਹੱਥ ਪੇ ਅੱਲਾ ਕਾ ਹੱਥ ਥੱਕ ਗਈ ਬਸ਼ਰ ਕੇ ਹੱਥ ਪੇ ਅੱਲਾ ਕਾ ਹੱਥ ਕਿਉਂ ਰੱਖ ਦੋ ਯਕਮ ਸ਼ਾਬਾਨ ਆਲੀਆ ਦਾ ਦਿਹਾੜਾ ਤੈ ਸ਼ਾਬਾਨ ਬਾਦਸ਼ਾਹ ਹੁਸੈਨ ਦਾ ਜ਼ਹੂਰ ਤੇ 4 ਸ਼ਾਬਾਨ ਹੁਸੈਨ ਕੌਣ ਹੈ ਸੂਰਜ ਅੱਬਾਸ ਕੌਣ ਹੈ ਚੰਨ ਸ਼ਮਸੋ ਕਮਰ ਹੈ ਨਾ ਜੇ ਕਮਰ ਆਖੇ ਕਾਏ ਆਖੇ ਸਲਾਮ ਹੈ ਜਿੰਦਾ ਰਹੋ ਹੁਸੈਨ ਸ਼ਮਸ ਹੈ ਅੱਬਾਸ ਕਮਰ ਹੈ ਸ਼ਮਸ ਕੋ ਸੂਰਜ ਕਹਤੇ ਹੈ ਕਮਰ ਕੋ ਚਾਂਦ ਕਹਤੇ ਹੈ ਤੇ ਅਸਾਂ ਸਰੈਕੀ ਵਾਲੇ ਕੇ ਆਦੇ ਹੈ ਸਿਜ ਤੇ ਚੰਦ ਇਵੇਂ ਆਦੇ ਨਾ ਮੈਂ ਪਿਆਦਾ ਹੀ ਅਲਮ ਦੇ ਪਾਕ ਚੜ੍ਹਾਵੇ ਵਿੱਚ ਅਸ ਮਸਕੀਨਾਂ ਦਾ ਅੰਨ ਚੜ੍ਹਵੇ ਮੇਰੀ ਮਦਦ ਕਰੇ ਮੇਰਾ ਛੋਟਾ ਵੀਰਾ ਹੈ ਪੁੱਤਰਾਂ ਦੀ ਜਾਏ ਮੇਰੀ ਮਦਦ ਕਰੇ ਮੇਰੇ ਕੋ ਬੰਦਾ ਦੱਸੇ ਜਿਹੜਾ ਨਹੀਂ ਭੁਲੇਦਾ ਮੈਂ ਅੱਜ ਵਸੇ ਵੀ ਹੁੰਦੇ ਕੋ ਸ਼ਕਰ ਰੱਖੂ ਜ਼ੁਲਫਕਾਰ ਵੀਰਾ ਸੱਚੀ ਮੁੱਚੀ ਹੁੰਦੇ ਕੋ ਅੱਜ ਮੈਂ ਸ਼ਕਰ ਰੱਖੂ ਵੀ ਤੇ ਕੋਈ ਸਲਾਮ ਹੈ ਵੱਡੇ ਵੱਡੇ ਬੰਦੇ ਦੀ ਠਿਰ ਮਗਰ ਜ਼ਮੀਨ ਜੁੰਬਦ ਨਾ ਜੁੰਬਦ ਗੋਲ ਮੁਹੰਮਦ
ਇਹ ਅਲਮ ਦੇ ਪਾਕ ਚੜ੍ਹਾਵੇ ਵਿੱਚ ਅਸਾਂ ਮਸਕੀਨਾਂ ਦਾ ਅੰਨ ਚੜ ਪਏ। ਇਹ ਜਬਲ ਵਫਾ ਤੇ ਨੂਰ ਦਹੇ ਜਿੱਥਾ ਮਤ ਲਹਿ ਪਈ ਉੱਥਾ ਮਨ ਚੜ ਆਏ। ਇਹ ਸਮਝ ਆਉਂਦਨ ਜਲ ਮੇਰਾ ਇਹ ਸਮਝ ਆਉਂਦਨ ਬਲਾ ਇਹ ਕਲ ਚਾਹੁੰਦਨ ਹਾਏ ਹਾਏ ਨਰੀ। ਇਹ ਅਲਮ ਦੇ ਪਾਕ ਚੜ੍ਹਾਵੇ ਵਿੱਚ ਅਸਾਂ ਮਸਕੀਨਾਂ ਦਾ ਅੰਨ ਚੜ ਪਏ। ਇਹ ਜਬਲ ਵਫਾ ਤੇ ਨੂਰ ਦਹੇ ਜਿੱਥਾ ਮਤ ਲਹਿ ਪਈ ਉੱਥਾ ਮਨ ਚੜ ਪਏ। ਇਹ ਜਬਲ ਵਫਾ ਤੇ ਨੂਰ ਦਹੇ ਗਾਜ਼ੀ ਮੌਲਾ ਵਿਰਾ ਹੁਸੈਨ ਦਾ ਵਾਸਤੇ ਮੇਰੀ ਮਦਦ ਕਰੀ ਮੇਰੇ ਵਸੇਬ ਕੋ ਮੇਰੀ ਗੱਲ ਸਮਝਾ ਮੁੰਡੇ। ਇਹ ਜਬਲ ਵਫਾ ਤੇ ਨੂਰ ਦਹੇ ਜਿੱਥਾ ਮਤ ਲਹਿ ਪਈ ਵੀਰੋ ਉੱਥਾ ਮਨ ਚੜ ਪਏ। ਸ਼ਾਬਾਨ ਦੀ ਤ੍ਰਾਏ ਤੇ ਚਾਰ ਰਲਾ ਤ੍ਰਾਏ ਤੇ ਚਾਰ ਰਲਾ ਸ਼ਾਬਾਨ ਦੀ ਤ੍ਰਾਏ ਤੇ ਚਾਰ ਰਲਾ ਵੱਧ ਸੋਚ ਸਮਝ ਅੰਦਾਜ਼ਾ ਕਰ ਈ ਘਰ ਵਿੱਚ ਨੂਰ ਦੀ ਹੱਦ ਮੁੱਕ ਗਈ। ਕੱਲ ਸਿੱਧ ਚੜ ਪਏ ਅੱਜ ਚੰਦ ਹਾਏ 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 ਸਦਕੇ ਵਜਾ ਸਦਕੇ ਵਜਾ ਇਹਨਾਂ ਚਿਹਰਿਆਂ ਨੂੰ ਹਾਏ ਨਰੀ ਜਬਲ ਵਫਾ ਤੇ ਨੂਰ ਦਹੇ ਜਿੱਥਾ ਮਤ ਲਹਿ ਪਈ ਉੱਥਾ ਮਨ ਚੜ ਸ਼ਾਬਾਨ ਦੀ ਤ੍ਰਾਏ ਤੇ ਚਾਰ ਰਲਾ ਵੱਧ ਸੋਚ ਸਮਝ ਅੰਦਾਜ਼ਾ ਕਰ ਈ ਘਰ ਵਿੱਚ ਨੂਰ ਦੀ ਹੱਦ ਮੁੱਕ ਗਈ। ਕੱਲ ਸਿੱਧ ਚੜ ਪਏ ਅੱਜ ਰਾਜ਼ੀ ਹੈ ਨਾ ਚਲੋ ਵਸਦੇ ਰਹੋ ਇਵੇਂ ਕੋਈ ਪੰਜ ਛੇ ਮਿੰਟ ਇਹ ਹਿੰਦੂ ਦੇ ਕੋਲ ਮੈਂ ਚਾਹੁੰਦਾ ਵੀ ਸੁਬਹ ਦੀ ਨਮਾਜ਼ ਜ਼ਰੂਰ ਪੜ੍ਹੂੰਗਾ ਅੱਜ ਨਮਾਜ਼ ਕਦਾ ਨਾ ਕਰਾਇਆ ਤੁਹਾਡੀ ਮਿੰਨਤ ਹੈ ਮੈਂ ਤੁਹਾਡੀ ਮਿੰਨਤ ਖੜਾ ਕਰ ਲੈਣਾ ਬੇਟਾ ਮੇਰੇ ਕੋਲ ਵੱਡਾ ਭਰਾ ਸਮਝੋ ਹੁਸੈਨ ਦਾ ਜ਼ਾਕਿਰ ਸਮਝੋ ਅੱਜ ਨਮਾਜ਼ ਕਦਾ ਨਾ ਕਰੇ ਜਿਹੜਾ ਫਜਰ ਨਮਾਜ਼ ਦਾ ਟਾਈਮ ਹੈ ਨਾ ਇਹ ਟਾਈਮ ਦੇ ਬਾਰੇ ਚ ਉਲਮਾ ਦਾ ਫੈਸਲਾ ਤਨਜ਼ਲੁ ਅਲਮਲਾਇਕਤੁ ਵਰੂਹ ਫੀਹਾ ਬਿਇਜ਼ਨਿ ਰੱਬਿਹਿਮ ਮਿਨ ਕੁੱਲਿ ਅਮਰ ਸਲਾਮੁਨ ਹਿਯਾ ਹੱਤਾ ਮਤਲਅਲ ਫਜਰ ਫਰਿਸ਼ਤੇ ਆਸਮਾਨ ਸੇ ਅਮਰ ਲੈ ਕੇ ਆਤੇ ਹੈ ਕੋਈ ਉਲਿਲ ਅਮਰ ਬੈਠਾ ਹੈ ਜੋ ਸਾਇਨ ਕਰਤਾ ਹੈ ਕੋਈ ਉਹਨੇ ਅਮਰ ਹੈ ਜਿਹਦੇ ਕੋਲ ਅਮਰ ਖੇਡ ਕੇ ਆਉਂਦੇ ਨੇ ਚੌਦਾਂ ਦੀ ਕਸਮ ਹੈ ਬਾਰਵਾਂ ਹੀ ਫਜਰ ਕੋ ਫੈਸਲੇ ਕਰਨ ਦੇ ਕਿ ਕੋਲ ਆ ਚਾਹੀਦੀ ਹੈ ਕਿ ਕੋਈ ਪੁੱਤਰ ਚਾਹੀਦਾ ਹੈ ਕਿ ਕੋਈ ਧੀ ਚਾਹੀਦੀ ਹੈ ਕਿ ਕੋਈ ਮਕਾਨ ਚਾਹੀਦਾ ਹੈ ਕਿ ਕੋਈ ਸ਼ਿਫਾ ਚਾਹੀਦੀ ਹੈ ਬਾਰਵਾਂ ਸਿਗਨੇਚਰ ਕਰੇ ਦੇ ਬਾਰਵਾਂ ਅੱਜ ਫਜਰ ਕੋ ਸਾਲ ਦੀ ਕਿਸਮਤ ਦਾ ਫੈਸਲਾ ਹੀ ਫਜਰ ਕੋ ਬਾਰਵਾਂ ਨਮਾਜ਼ ਪੜ੍ਹ ਕੇ ਸਹਿਨ ਕਰੇ ਦੇ ਫਰਿਸ਼ਤੇ ਉੱਤੇ ਚਾਹ ਵੇਦਨ ਅੱਲਾ ਕੋ ਆਦੇ ਨੇ ਬਾਰਵੇਂ ਦਾ ਫੈਸਲਾ ਹੈ ਖਾਲਿਕ ਫਰਮਾਨ ਦੀ ਤਕਦੀਰ ਬਣਾਓ ਜੋ ਉਹ ਆਖੇ ਉਹ ਹੋਜੀ ਚਾਰ ਰਲਾ ਵੱਧ ਸੋਚ ਸਮਝ ਅੰਦਾਜ਼ਾ ਕਰ ਈ ਘਰ ਵਿੱਚ ਨੂਰ ਦੀ ਹੱਦ ਮੁੱਕ ਗਈ ਕੱਲ ਸਿੱਧ ਚੜ ਪਏ ਅੱਜ ਨੂ ਕਤੇ ਬੇ ਵਕਤ ਦੇ ਬਾਦਸ਼ਾਹ ਦੀ ਬਾਰਗਾਹ ਚ ਇੱਕ ਕਥਾ ਤੇ ਨਮਾਜ਼ ਰਲ ਕੇ ਪੜ੍ਹਦੇ ਇਨਸ਼ਾਅੱਲਾ ਇਹ ਨਮਾਜ਼ ਮੁਕਾ ਕੇ ਉਹ ਨਮਾਜ਼ ਪੜ੍ਹਦੇ ਪਏ ਠੀਕ ਹੈ ਨਾ ਛੱਤਰੀ ਬੰਦੇ ਨਾਲ ਰਲਾ ਕੇ ਕਰਬਲਾ ਦੇ ਮੈਦਾਨ ਵਿੱਚ ਅਰਜ਼ਕ ਤੁਰੇ 13 ਸਾਲ ਦੇ ਕਾਸਿਮ ਨਾਲ ਜੰਗ ਕਰਨ ਛੱਤਰੀ ਬੰਦੇ ਨਾਲ ਰਲਾ 20 ਸ਼ਾਗਿਰਦ 16 ਪੁੱਤਰ ਦੱਸੇਗਾ ਇਵੇਂ ਵੀ ਮੇਰੇ ਪੁੱਤਰ ਚਲੋ ਜਦੋਂ ਇਹ ਜੁਮਲਾ ਸਮਝ ਆਵੇ ਤਾਂ ਆਰਾਮ ਚਲੀ ਮੈਂ ਕਿਹਾ ਆਹ ਦਾਈ ਮੇ ਆਈ ਬਈ ਮੇਰੇ ਪੁੱਤਰ ਸਾਦੇ ਕੇ ਆਲੇ ਮੁਹੰਮਦ ਤੋਂ ਕੋਈ ਬੰਦੇ ਪੁੱਛਾ ਨਾ ਮੌਲਾ ਤੁਹਾਡੇ ਨਾਨੇ ਕੋ ਤਾਂ ਅੱਲਾ ਵਾਦਾ ਕੀਤੇ
इन्ना शान है कहो अलग तर तेरा दुश्मन भी औलाद हो सी तो तुम्हारे दुश्मन तो कहीं थे पांच बार हैं कहीं थे आठ बार हैं कहीं थे दस बार हैं तफसील है जो मैं वही नहीं सकता हालात कह नहीं बादशाह फरमाया पता करो जैसे शरीर देन हूं दे हैं सही हाय दरी शाबाश ये हक उच्चा रवि भाई मैं चार पांच मिनट में मैं चाहिए देना ਤੈਨ ਲੱਗਾ ਤਾਂ ਮੈਂ 44 ਮਿੰਟ ਪੜ ਗਿਆ ਹੁਸੈਨ ਇਸ ਤਰ੍ਹਾਂ ਵੇ ਵਸਤੇ ਰਹੋ ਬਾਬੇ ਨਤੀਜਾ ਗੱਲ ਜ਼ਾਇਆ ਨਾ ਕਰੇ ਇਹਨੂੰ ਅਰਜ਼ਕ ਛਤਰੀ ਬੰਦਰ ਲਾ ਕੇ ਟੁਰੇ ਤੇ ਉਹਨੂੰ ਵਫਾ ਦਾ ਕੁਰਾਨ ਅੱਬਾਸ ਰਹਿਲੇ ਜ਼ੀਨ ਤੇ ਸਵਾਰ ਹਾਏ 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 ਹਾਂ ਨਾ ਕਰ ਗਾਜ਼ੀ ਦੇ ਅਰਜ਼ਕ ਦੇ ਸਾਹਮਣੇ ਘੋੜਾ ਰੋਕ ਰਹੇ ਨੇ ਜੇ ਕੋ ਲੜਨ ਪਿਆ ਵੀ ਨਹੀਂ ਜਾਣਦਾ ਹੀ ਕੌਣ ਹੈ ਆਖੇ ਸਾਹਿਬ ਬਾਲੇ ਹਾਸ਼ਮੀਆਂ ਦਾ 13 ਸਾਲ ਦਾ ਫਰਮਾਇਆ ਨਾ ਅਸਾ ਆਲੇ ਮੁਹੰਮਦ ਕਰੇ ਕਈ ਕੋ ਧੋਖਾ ਨਹੀਂ ਦਿੱਤਾ بال نہیں میں تو کچھ سہنا ہے کون ہے کس کون ہے عباس فرمائے اللہ کا ارادہ ہے دلیروں کا پسر ہے بڑی مرضی ہے میں تو چھوڑوں اللہ کا ارادہ ہے غازی فرمائے اللہ کا ارادہ ہے دلیروں کا پسر ہے جو اس سے الجھتا ہے وہ ڈھیروں کا پسر ڈھیروں کا پسر نہیں سمجھ آیا میری معافی قبول کرے پر میں ماحول ایسے کھو ہی نہ سکتا اللہ کا ارادہ ہے دلیروں کا پسر ہے جو اس سے الجھتا ہے وہ ڈھیروں کا پسر ہے ارزق ذرا کتوں سے کہو پاس نہ آئے عباس کا شاگرد ہے شیروں کا پسر عباس کا شاگرد ہے شیروں کا پسر ہے پڑھ شرطاں حسن شریعت دیاں ایویں ڈھیر ہو بحال نہ کیتی گا چار مصرے مولا اکبر دے بس بالکل نیڑے آ گیا تہاڈا ڈھیر سارا ٹائم کتے محسوس نہ کرے جیندے رہو میرے بچڑے میرے سفر دا تساں مول پاتے میری توقع تو ڈھیر دا تھی پڑھ شرطاں حسن شریعت دیاں ایویں ڈھیر ہو بحال نہ کیتی گا اے گال کمال تو اگلی ہے گال جلدی نال لگی تھی کر تیرا سورج سر تے ہوئے تا بات پوچھتا ہے کون ستارے اکوں جیت تذکرہ تھی وے اکبر دا یوسف دی گال لگی اوہ سب کے بزرگا چل یار کیا یاد کرے سے میں ربائی میں اگلی آخری پڑھوں ایک بھائی پڑھدا میں تے ہتھ کو دیکھ کے مرتضیٰ دی مصطفیٰ دی مکمل شبی بن گیا ہے مصطفیٰ دی مکمل شبی بن گیا ہے اے وجاہت تو وقت کے وجی بن گیا ہے یارا شعبان کو سوچیا کہ بھیا میں تو اکبر بنا ہی نبی بن گیا شعبان کو سوچیا کہ بریا میں تا چھتری پینتی تا سینہ تا بڑی کھڑا ہو سیا جا ترہ دیو چھٹا نہیں سیا اچھا میں تا اکبر بنائی نبی بن گیا آخری چار مصرے وقت دے آخری سلطان دی بار گائے بندیاں 1400 سال بعد اسا مسکینہ لڑائی کیتی ہے وچ اسا شیعہ نالی جھگڑا کیتے نے تے کچھ اہل سنت بریلی بھی بھائیاں نالی ਜਿਹੜੇ ਮੇਰੇ ਬਾਰਵੇਂ ਬਾਦਸ਼ਾਹ ਕੋ ਮੰਨੇ ਦੇ ਸਾਰੇ ਨਾਲ ਲੜਾਈ ਕੀਤੀ ਨੇ ਇਹ ਭਲਾ ਕੋ ਗੱਲ ਹੈ ਵਿੱਚ ਤੁਹਾਡੇ ਇਮਾਮ ਹੋ ਗਿਆ ਤਾਂ ਨਜ਼ਰ ਨਾ ਆਵੇ ਬਾਰਵੀਂ ਸਦੀ ਪੇ ਥੀ ਸੁਣਦੇ ਪਏ ਆ ਪਰਦੇ ਚ ਹੇ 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 ਹੋ ਗਿਆ ਤਾਂ ਇਸੇ ਨਾ ਚੰਦ ਸ਼ੀਆ ਮਜ਼ਾ ਵਿੱਚ ਨਾ ਸਭ ਤੋਂ ਮੁਕੱਦਸ ਦੋ ਚੀਜ਼ਾਂ ਨੇ ਇੱਕ ਅਲਮੇ ਗਾਜ਼ੀ ਦਾ ਇੱਕ ਕੁਰਾਨ ਹੈ ਇੱਕ ਕਾਗਜ਼ ਦਾ ਕੁਰਾਨ ਹੈ ਇੱਕ ਕੱਪੜੇ ਦਾ ਕੁਰਾਨ ਹੈ فکار بیرا اینا جوانا میں کو مول چکے دے ایڑی بھائی پیچھے بیٹھے اینا مول چکے دے یہ جو کھے جملے دے ہاتھ چاہتے ہیں ویرن مایا دے پہ ایک کاغذ دا قرآن ایک کپڑے دا قرآن
چل تو ہی وضو چ کر میں وضو چ کرنا وچ رکھے نے علم تے قران چل سہی علم قران تو تے کچھ ہے اسا شیعہ مذہب وچ علم قران تو تے کچھ ہے نہیں وچ علم رکھے نے قران رکھے نے رولا علی مظفر گڑھ علی پور سندھ علی خان بیلا مکھن بیلا اے پورے علاقے دی کریم جڑی ہے میرے سامنے بیٹھی ہے میں انہاں ساریاں دا نمائندہ بن کے تے کچھ سادہ کاغذ تے آئی ڈی کارڈ دی کاپی لا رہنا سگنیچر کر دینا میں ممبر تے اعلان کھڑا کرنا پوری قوم بڑا صاف دیتی وچ علم قران رکھ کے کاغذ تے سائن کر کے تحریر بنا دیندے ہن تک جو گزر گیا گزر گیا اج تو بعد جڑا نظر نہ آیا او کو نظر نہیں مک میرے نال اج تو بعد جڑا نظر نہ آیا وہ گنا منے سو اے دیوار تو باہر وائیں پوچھ کے بندے کون کھڑا پڑ دے اکسی شوکت پہ پڑ دے کون پہ پڑھتے نہ بیٹا یہ اچھی بات نہیں جشن جی میں سمیدہ جی میں تو سن پہی ایک گراؤنڈ تھوڑی ہے بیٹا یہ بہت پاکی تھا جگہ تھی میں دی اتھا بیٹا علی آیا بیٹھے اتھا نبی آیا بیٹھے اتھا فرشتے آیا بیٹھے اتھا ملائک آیا بیٹھے تو سہیں جا دی عزت و عظمت دا خیال لکھیا کرو میرا بیٹا چل لڑنا میرے پاس دیکھ تہذیب سیکھو ہاں گال سمجھ نہیں پہ کون کھڑا پڑھ دے شوکت پہ پڑھ دے وہ کہتا ہے ریٹھے آکسی نہیں پتا ہے جی آواز آتی پی شوکت دی آواز آتی پی دکھا آواز جی آتی پی دکھا واسی آواز کو نظر آتی ہے شاہ بشی تے کو بندے دی آواز نظر نہ آئے تو من میں دی اللہ دی آواز نظر نہ آئے نہیں منے نہ ڈاڈی سونی خوشبو ہے کتنا ہے فل پین یا ڈاڈی سونی خوشبو ہے کتنا ہے خوشبو خوشبو کو نظر آتی نظر نہیں آتی تو منی کھڑے یہ ڈاڈی ہے کبلا صاحب کی گلی چلوں دے پٹے دے بدن کبلا کتنے ابا مر گئے کیویں مر گئے بس میں بیٹھے ہیں ہارٹ اٹیک تھے روح نکل گئی ہے کبلا تو چنگا بھلا ہٹا کٹا بندے نکلی گئی تو حالی گلی چ بدی ہوئی ابے چ روح نکلی گئی ہے تو حالی تو ہی گلی چ بدی ہوئی پکڑ کے ابے کا منہ کھول میں روح پا دے آ کے ساستا کھلنا روح کو نظر آ دیا تے کدی قرآن تو پوچھا ہے روح ہے کیا ابھی میں بندے تیرے کو آتے تو تیرے کو پوچھتے بھائی روح کیا ہے انہوں کو آنکھ میں نہ امرے ربی روح میرے رب دا امر ہے تے کوئی شرم ہی نہیں آئی امر نظر نہ آوے تو من گھندی انگلے امر نظر نہ آوے تو نہیں منے دا ہائے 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 امر نظر نہ آوے تو منی کھڑی انگلے امر نظر نہ آوے تو نہیں منے دا روح نظر نہیں آتی تو منے نے خوشبو نظر نہیں آتی تو منے نے آواز نظر نہیں آتی تو منے دی فرشتہ نظر نہیں آتے تو منے دی حورا نظر نہیں آتی تو منے دی جنت نظر نہیں آتی تو منے دی جہنم نظر نہیں آتی تو منے دی چاروں آسمانی کتاب اللہ دیتا ہے نہیں لٹھے تو منے نے جبرائیل کو مدینے آ جاتا ہے نہیں لٹھا تو منے دی ملک الموت کو آ جاتا ہے نہیں لٹھا تو منے دی جنات کو تے نہیں لٹھا تو منے نی دیو ذات کو تے نہیں لٹھا تو منے نی اتلے ستے آسمان تے نہیں لٹھے تو منے دی تلیا ستری زمین تے نہیں لٹھیاں تو منے دی کائنات دی ساری حقیقت ہے نہیں جتھیا تو منے دی جڑا میرے بارے میں نہ آوے تو اج سے نظر نہیں آندا اس تاری کی میں مننا چوکا دادے سرے عرش بری نوری محلہ تو نے دیکھا ہے سرے عرش بری نوری محلہ تو نے دیکھا ہے شب معراج سرور کا مصلی تو نے دیکھا ہے اور میرا مہدی دکھائی کر نہیں دیتا تو پھر کیا ہے جسے تو سجدے کرتا ہے وہ اللہ تو نے دیکھا بولو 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 سخیرا